ना की है बुजुर्गां दा? यकूब। यकूब साहब पिंड दा ना की जी? क्वार्टर मिलानी। ते जिला? नरवा। सर तुसी किन्ने सालां तों भेड़ा पाल दे हो पे? बचत हुई किन्नी बचत हुई मेहनत करिए साल दा? ठीक है। इस टाइम किन्ने जानवर जी? माशाल्लाह। सब तू पहले दसो क्या है जेड़े जानवर तुसी रखे ने इन्हां दी नस्ल केड़ी है? कजली दोगली। कजली ते जेड़ी दोगली है इन्हां च कोई फर्क दसो? फर्क इन्हां दे वी इधर साडा वजू दे विच माल जेड़ा ना खास कजला नहीं पलदा। दोगला जेड़ा है सियाल बूटी छुट्टी उरां पर खा के बल कर अपना पल जांदा। अच्छा, ਇਨੀ ਕੇ ਜਿਹੜਾ ਪਿਓਰ ਕਜਲਾ ਹੈ ਉਹ ਨਹੀਂ ਪਲਦਾ? ਉਹ ਇੱਧਰ ਨਹੀਂ ਪਲਦਾ ਹਜੇ, ਕਿਉਂਕਿ ਸਾਲਾ ਆਮ ਪੱਠਾ ਨਹੀਂ ਲੱਗਦਾ। ਤੇ ਇਹ ਜਿਹੜਾ ਦੋਗਲਾ ਹੈ ਇਹ ਪਲ ਜਾਂਦਾ? ਸਹੀ, ਇਹ ਬਹੁਤ ਸਹੀ। ਤੇ ਇਹ ਜਾਨਵਰ ਕਿਹੜੇ ਇਲਾਕੇ ਚੋਂ ਖਰੀਦਦੇ ਹੋ ਤੁਸੀਂ? ਇਹ ਅਸੀਂ ਇਧਰੋਂ ਹੀ ਖਰੀਦ ਕੇ ਇਧਰ ਹੀ ਦੇਈ ਹੁੰਦੇ ਆ। ਲਾਹੌਰੋਂ ਜਾਂ ਲਿਆਈਦੇ ਨੇ, ਲਾਹੌਰ ਦਾ ਮਾਲ ਵੀ ਲਿਆ ਕੇ ਦੇਈਦੇ। ਤੇ ਨਵੇਂ ਬੰਦੇ ਨੂੰ ਦੱਸੋ, ਹਾਂ ਫਰਜ਼ ਕੀਤਾ ਕਿ ਮੈਂ ਹੀ ਆ ਕੰਮ ਸ਼ੁਰੂ ਕਰਨਾ ਹੈ ਤੇ ਮੈਂ ਇਹ ਜਾਨਵਰ ਲੈਣੇ ਨੇ, ਮੈਨੂੰ ਚੰਗਾ ਜਾਨਵਰ ਕਿੰਜ ਲੱਭੇਦਾ? ਚੰਗਾ ਜਾਨਵਰ ਤੇ ਇਹੀ ਆ ਨਾ ਵੀ ਉਹੀ ਗੱਲ ਤੇਰੇ ਵਾਲੀ ਆ ਜਾਂਦੀ ਹੈ ਵੀ ਹੋਏ ਕੋਲ ਬੰਦੇ ਨੂੰ ਪਤਾ ਹੋਏ ਵੀ ਆਹ ਜਾਨਵਰ ਖਰੀਦਾਂਗਾ, ਇਹ ਮੁਨਾਫਾ ਹੋਏਗਾ, ਆਹ ਖਰੀਦਾਂਗਾ। ਆਪਣਾ ਅੰਦਾਜ਼ਾ ਹੋਏ ਤੇ ਫਿਰ ਨਾ। ਤੁਹਾਡਾ ਅੰਦਾਜ਼ਾ ਕੀ ਕਹਿੰਦਾ ਹੈ ਕਿ ਕਿਹੜਾ ਜਾਨਵਰ ਖਰੀਦੀਏ ਤੇ ਉਹ ਚੰਗਾ ਹੈ, ਕੱਲ ਨੂੰ ਫਾਇਦਾ ਦੇਦਾ? ਉਹਦੀਆਂ ਕੋਈ ਖੂਬੀਆਂ ਦੱਸੋ, ਕੋਈ ਇਹਦੀਆਂ ਨਿਸ਼ਾਨੀਆਂ ਦੱਸੋ। ਖਾਬੀਆਂ ਇਹ ਨੇ ਵੀ ਕੱਟਾ ਖਰੀਦੋਗੇ ਉਹਨੂੰ ਕੋਈ 6 ਮਹੀਨੇ ਸਾਂਭੋਗੇ ਵੀ ਮੁਨਾਫਾ, ਇਹ ਮਾਲ ਖਰੀਦੋਗੇ ਕੋਈ 6 ਮਹੀਨੇ ਚ ਫੇਰੋਗੇ ਵੀ ਮੁਨਾਫਾ। ਗੱਲ ਤੇ ਹੈ ਮਿਹਨਤ ਦੀ, ਮਿਹਨਤ ਕਰੀਏ ਤੇ ਫਲ ਰੱਬ ਦੇ ਦੇਗਾ। ਤੇ ਜਦੋਂ ਮੰਡੀ ਵਿੱਚ ਜਾਂਦੇ ਹੋ ਜਾਨਵਰ ਲੈਂਦੇ ਹੋ ਤੇ ਕਿਹੜੇ ਜਾਨਵਰ ਨੂੰ ਤੁਸੀਂ ਪਸੰਦ ਕਰਦੇ ਹੋ? ਫਰਜ਼ ਕੀਤਾ ਉੱਥੇ ਜਾਨਵਰ ਤੇ ਬੜੇ ਆਏ ਹੁੰਦੇ ਨੇ, ਤੁਹਾਨੂੰ ਕਿੰਝ ਪਤਾ ਲੱਗਦਾ ਜਾਨਵਰ ਚੰਗਾ ਤੇ ਆ ਭੈੜਾ? ਸਾਨੂੰ ਹੁੰਦਾ ਨਾ, ਸਾਡੇ ਹਿਸਾਬ ਆਪਣਾ ਹੁੰਦਾ ਵੀ ਆਹ ਜਾਨਵਰ ਹੈ, ਹਿਸਾਬ ਦਾ ਜਾਨਵਰ ਲਾਂਗੇ ਇਹਨੂੰ ਮੁਨਾਫਾ ਲੱਭੇਗਾ 6 ਮਹੀਨੇ ਫਿਰ ਚਾਰ। ਉਹ ਦੱਸੋ ਨਾ ਮੇਰੇ ਦੋਸਤਾਂ ਨੂੰ ਕਿ ਉਹ ਜਿਹੜਾ ਚੰਗਾ ਜਾਨਵਰ ਹੈ ਤੁਹਾਨੂੰ ਕਿੰਝ ਸਮਝ ਆਈ ਜਾਂਦੀ ਕਿ ਜਾਨਵਰ ਚੰਗਾ? ਸਾਨੂੰ ਆ ਜਾਂਦੀ ਹੈ, ਸਾਡਾ ਰੋਜ਼ ਦਾ ਕਾਰੋਬਾਰ ਜੋ ਹੋ ਗਿਆ ਸਾਨੂੰ। ਨਸਲ ਕਿਹੜੀ ਤੁਸੀਂ ਨਸਲ ਤੋਂ ਕਿੰਝ ਪਹਿਚਾਣ ਕਰਦੇ ਹੋ ਕਿਹੜੀ ਨਸਲ ਸਹੀ ਹੈ? ਨਸਲ ਆ ਮੁੰਦਰੀ ਵੀ ਸਹੀ ਹੈ ਤੇ ਕਜਲੀ ਤੇ ਉਗਲੀ ਵੀ ਸਹੀ ਹੈ, ਜਿਹੜੀ ਮਰਜ਼ੀ ਹੈ ਲੈ ਉਹ ਸਹੀ ਸਹੀ ਹੈ। ਸਹੀ, ਯਾਨੀ ਕਿ ਜਦੋਂ ਮੰਡੀ ਜਾਂਦੇ ਹੋ ਸਾਰਿਆਂ ਨਾਲੋਂ ਪਹਿਲੇ ਤੁਹਾਡਾ ਇਹ ਵਿਊ ਹੁੰਦਾ ਕਿ ਅਸੀਂ ਵੇਖੀਏ ਕਿ ਨਸਲ ਕਿਹੜੀ ਦਾ ਚੰਗਾ ਰਹੇਗਾ? ਚੰਗਾ ਰਹੇਗਾ, ਸਹੀ। ਤੇ ਬਜ਼ੁਰਗੋ ਇਹ ਦੱਸੋ ਜਿਹੜੀ ਭੇਡ ਹੈ ਇਸ ਸਾਲ 'ਚ ਕਿੰਨੀ ਦਫਾ ਸੁਣਦੀ ਜੀ? ਇਹ 5 ਮਹੀਨੇ ਸੂ ਪੈਂਦੀ ਹੈ ਭੇਡ। ਸਾਲ 'ਚ 200 ਵੇ ਕਰ ਜਾਂਦੀ ਹੈ ਕਿ ਇੱਕ ਹੀ ਕਰਦੀ ਹੈ? ਤੇ ਤੁਸੀਂ ਇੰਨੇ ਅਰਸੇ ਤੋਂ ਭੇਡਾਂ ਹੀ ਪਾਲਦੇ ਹੋ, ਤੁਹਾਡੇ ਇਲਾਕੇ 'ਚ ਲੋਕਾਂ ਬੱਕਰੀਆਂ ਵੀ ਰੱਖੀਆਂ ਨੇ? ਬੱਕਰੀਆਂ ਮੈਂ ਜਿੱਦਾਂ ਤੱਕ ਇਹਨੂੰ ਸ਼ੌਂਕ ਆ, ਗੱਲ ਤੇ ਇਹ ਸ਼ੌਂਕ ਦੀ ਤੁਹਾਨੂੰ ਉਹਨਾਂ ਦਾ ਸ਼ੌਂਕ ਹੈ? ਸਾਡੇ ਤਾਂ ਭਾਈ ਇਹਨਾਂ ਦਾ ਹੀ। ਤੇ ਬੱਕਰੀਆਂ ਦਾ ਕੰਮ ਬਿਹਤਰ ਹੈ ਜਾਂ ਭੇਡਾਂ ਦਾ ਬਿਹਤਰ ਹੈ? ਬੱਕਰੀਆਂ ਦਾ ਵੀ ਬਿਹਤਰ ਹੈ, ਚਲੋ ਖਰਚਾ ਖੁਰਚਾ ਦੁੱਧ ਦਾ ਵੀ ਉਹਦਾ ਹੀ ਦੌੜਾ ਆਮ ਹੈ, ਉਹ ਮੰਗਦੀਆਂ ਨੇ ਫਸਲ ਜਾਂ ਰੁੱਖ, ਸਾਡੇ ਕੋਲ ਇੰਨੀ ਦੌੜ ਨਹੀਂ ਹੁੰਦੀ। ਗੱਲ ਤੇ ਇਹ ਮਾੜੇ ਚੰਗੇ ਥਾਂ ਚੁੱਕ ਕੇ ਵੀ ਗੁਜ਼ਾਰਾ ਕਰ ਲੈਂਦੀਆਂ, ਸ਼ਾਮ ਨੂੰ ਪੱਠੇ ਪਾ ਲਓ, ਮੁੱਠ ਪਾਓ ਪਾਓ ਨਾ ਪਾਓ ਤਾਂ ਵੀ ਗੁਜ਼ਾਰਾ ਹੋ ਜਾਂਦਾ। ਇਹਨਾਂ ਦਾ ਦੁੱਧ ਸ਼ੁੱਧ ਵੀ ਵੇਚਦੇ ਹੋ? ਜਾ ਹੀ ਪੀਂਦੇ ਨੇ। ਸੁਣਿਆ ਇਹਨਾਂ ਦੇ ਦੁੱਧ ਦੇ 7 ਮਲਾਈਆਂ ਹੁੰਦੀਆਂ ਨੇ ਭੇਡ ਦੇ ਦੁੱਧ ਦੇ, ਉਹ ਕੀ ਕਹਾਵਤ ਹੈ? 7 ਮਲਾਈਆਂ ਹੁੰਦੀਆਂ ਤੇ ਹੈ ਨੇ ਵਾਕਈ ਸਹੀ ਹੈ, ਤੇ ਇਹ ਨਹੀਂ ਜੇ ਕਦੇ ਚੋਇਆ ਤੇ ਨਾ ਕਾੜਿਆ। ਇਹ ਜਿਹੜੀ ਫਿਰ ਯਾਨੀ ਭੇਡਾਂ ਨੇ ਕਾੜੀ ਹੈ ਨਾ ਤੇ ਦੁੱਧ ਦਾ ਬੜਾ ਤਾਕਤ ਵਾਲਾ ਭੇਡਾ। ਇਹ ਭੇਡਾਂ ਦਾ ਜਿਹੜਾ ਕੰਮ ਹੈ ਯਾਨੀ ਇਹਨਾਂ ਨੂੰ ਸੰਭਾਲਣਾ ਫਿਰ ਬੱਕਰੀਆਂ ਦੀ ਨਿਸਬਤ ਆਸਾਨ ਹੈ? ਹਾਂਜੀ, ਉਹਨਾਂ ਨੂੰ ਇਹ ਆਸਾਨ ਹੈ। ਤੇ ਪੂਰਾ ਦਿਨ ਇਹਨਾਂ ਦੀ ਕਿੰਝ ਸੇਵਾ ਕਰਦੇ ਹੋ? ਪੂਰਾ ਦਿਨ ਇਹ ਆ ਵੀ ਸਵੇਰੇ ਸੋਟੀ ਫੜੀ ਦੀ 8-9 ਵਜੇ। ਅੱਛਾ, ਸ਼ਾਮ ਨੂੰ ਜਾਣਾ ਤੁਹਾਡੇ ਸਾਹਮਣੇ, ਭੁੱਖ ਵੀ ਇਹਦੇ ਚ ਵਾ ਵੀ, ਮੀਂਹ ਵੀ, ਤਰੇ ਵੀ, ਦੁੱਖ ਵੀ, ਤੇ ਸੋਟੀ ਫੜਨਾ ਲਾਜ਼ਮੀ। ਹਾਂਜੀ, ਸੋਟੀ ਤਾਂ ਬਗੈਰੇ ਬਚਦੀਆਂ ਨੇ। ਅੱਛਾ, ਤੇ ਹੋਰ ਇਹਨਾਂ ਨੂੰ ਜਦੋਂ ਘਰ ਲੈ ਕੇ ਜਾਂਦੇ ਹੋ ਕੋਈ ਸਬਜ਼ ਚਾਰਾ ਕੋਈ ਤੂੜੀ ਛੂੜੀ ਕੋਈ ਨਹੀਂ ਪਾਉਂਦੇ? ਪਾਉਂਦੇ ਸਿਆਲ ਨੂੰ ਪਾਉਂਦੇ ਆ ਜਦੋਂ ਕੋਈ ਨਾ ਲੱਗੇ। ਗਰਮੀ ਚ ਸਿਆਲ ਚ ਫਿਰ ਇਹਨਾਂ ਨੂੰ ਕੀ ਪਾਉਂਦੇ ਆ? ਸਿਆਲ ਚ ਛਟਾਲਾ। ਅੱਛਾ, ਤੇ
ਤੂੜੀ ਛੂੜੀ ਪਾ ਲਈਦੀ ਆ ਚੌਕਾ ਤੇ ਕੋਈ ਦਾਣਾ ਇਹ ਦਾਣੇ ਕਿਹੜੇ ਇਸਤੇਮਾਲ ਕਰਦੇ ਹੋ ਫਿਰ ਇਹ ਕਣਕ ਦੀ ਗੰਦਮ ਦੇ ਕਿੰਨੀ ਕਿੰਨਾਂ ਨੂੰ ਕਣਕ ਖਵਾਲਦੇ ਹੋ ਚਾਰ ਮਣ ਪੰਜ ਸੱਤ ਮਣ ਖਵਾਲ ਛੱਡੀ ਸੀ ਕਿੰਨਾ ਜ਼ਮੀਨ ਹੈ ਜੀ ਤੇ ਜਿਹੜੀ ਕਣਕ ਹੈ ਉਹ ਕਿੰਜ ਇਸਤੇਮਾਲ ਕਰਦੇ ਹੋ ਉਹ ਉੱਤੇ ਤੂੜੀ ਤੇ ਸੁੱਕੀ ਭੇ ਕਿਤੇ ਨਹੀਂ ਪਾਉਂਦੇ ਤੂੜੀ ਦੇ ਉੱਤੇ ਚੌਕਰ ਤੇ ਕਣਕ ਸੁੱਟ ਦੋ ਉੱਤੇ ਖਾ ਛੱਡਦੀ ਤੇ ਇਹਨਾਂ ਨੂੰ ਕੋਈ ਬਿਮਾਰੀ ਛੁਰੀ ਤੇ ਨਹੀਂ ਹੁੰਦੀ ਬਿਮਾਰੀ ਇਹਨਾਂ ਨੂੰ ਬਥੇਰੀਆਂ ਗਿੱਲੜ ਠੋਰ ਹੋਰ ਵੀ ਕਈ ਕੋਈ ਬੁਖਾਰ ਵੀ ਹੋ ਜਾਂਦਾ ਜਿਵੇਂ ਬੰਦੇ ਨੂੰ ਹੋ ਸਕਦਾ ਉਹ ਜਿਹੜੀਆਂ ਬਿਮਾਰੀਆਂ ਨੇ ਇਹਨਾਂ ਦੇ ਕੋਈ ਦੇਸੀ ਇਲਾਜ ਕਰਦੇ ਦੇਸੀ ਵੀ ਤਾਂ ਦੱਜਾ ਵੀ ਡਾਕਟਰੀ ਤੇ ਕੋਈ ਦੇਸੀ ਇਲਾਜ ਦੱਸੋ ਨਾ ਡਾਕਟਰੀ ਤੇ ਉਹ ਪੈਸੇ ਬੜੇ ਲੈਂਦੇ ਨੇ ਕਹਿੰਦੇ ਆਹ ਪੈਸੇ ਤਾਂ ਲੈਂਦੇ ਨੇ ਮੈਂ ਦੇਣਾ ਹੀ ਪੈਂਦੀ ਆ ਦਵਾਈ ਚਾਈ ਭਾਈ ਤੇ ਕੋਈ ਦੇਸੀ ਦਾ ਛੜੋ ਇਲਾਜ ਦੇਸੀ ਇਹ ਲੂਣ ਮਸਾਲਾ ਕੋਈ ਰਾਂਪਰਾ ਕੋਈ ਬਣਾਇਆ ਹੋਏ ਤਾਂ ਉਹ ਦੇ ਦੇ ਰਹਿਦਾ ਹੋਰ ਦੇਸੀ ਉਹ ਜਿਹੜਾ ਮਸਾਲਾ ਤਿਆਰ ਕੀਤਾ ਜੇ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਤਿਆਰ ਕੀਤਾ ਤੂੰ ਕਿੰਨੇ ਦਿਨ ਬਾਅਦ ਲੂਣ ਚਾਰੇ ਜਵੈਣਾ ਹਰ ਸ਼ਾਇ ਵਿੱਚ ਚਾਰੇ ਜਵੈਣਾ ਚਾਰੇ ਲੂਣ ਚਾਰੇ ਸਭ ਕੁਝ ਪਾ ਕੇ ਚਾਰੇ ਲੂਣ ਕਿਹੜੇ ਮਸਲਾ ਨਾਲ ਕਾਲਾ ਚਿੱਟਾ ਦੂਜਾ ਤੁਸੀਂ ਇਹਨਾਂ ਦੇ ਉੱਤੇ ਕਾਰੋਬਾਰ ਦੇ ਮੁਤਮੈਨ ਹੋ ਨਾ ਹਾਂਜੀ ਬੱਚਿਆਂ ਦਾ ਰੁਜ਼ਗਾਰ ਸਾਰਾ ਸਿਸਟਮ ਠੀਕ ਹੈ ਘਰ ਦਾ ਇੰਤਜ਼ਾਮ ਚੱਲ ਜਾਂਦਾ ਸ਼ੁਕਰ ਹੈ ਰੱਬ ਦਾ ਚੱਲ ਗਿਆ ਭਾਈ ਸਾਡਾ ਤਾਂ ਚੱਲਦਾ ਕਿਸੇ ਦਾ ਸਾਨੂੰ ਪਤਾ ਨਹੀਂ ਤੇ ਜਿਹੜੇ ਦੋਸਤ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਫਿਰ ਕੀ ਮਸ਼ਵਰਾ ਦਵੋ ਦੇ ਇਹਨਾਂ ਨੂੰ ਮਸ਼ਵਰਾ ਇਹ ਦਾਂਦੇ ਨੇ ਜੇ ਤੇ ਸੰਭਾਲ ਸਕਦੇ ਆ ਤਾਂ ਫਿਰ ਲਾਓ ਨਹੀਂ ਤਾਂ ਨਾ ਲਾਓ ਸਿੱਧੀ ਗੱਲ ਹੈ ਭਾਈ ਹੋਰ ਕੋਈ ਗੱਲ ਕਰਨੀ ਕਿ ਨਹੀਂ ਜੀ ਬਜ਼ੁਰਗੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣਾ ਕੀਮਤੀ ਵਕਤ ਦਿੱਤਾ ਹੈ ਬੜੀ ਸੋਹਣੀ ਗੁਫ਼ਤਗੂ ਕੀਤੀ ਹੈ ਤਾਂ ਕਿ ਕੋਈ ਬੰਦਾ ਚਾਹੇ ਕਿ ਤੁਹਾਨੂੰ ਜਾਨਵਰ ਲੈ ਦੇ ਉਹਦਾ ਕੀ ਫਿਰ ਹਿਸਾਬ ਹੋਏਗਾ ਕਿ ਪ੍ਰੋਫਿਟ ਦਾ ਕੀ ਹਿਸਾਬ ਹੋਏਗਾ ਫਿਰ ਰਕਮ ਦੀ ਕੱਢ ਕੇ ਮਾਲਕ ਦੀ ਮੁਨਾਫਾ ਅੱਧੋ ਅੱਧੀ